ਸਤਿ ਸ਼੍ਰੀ ਅਕਾਲ ਮੇਰਾ ਨਾਮ ਬਲਜੀਤ ਕੌਰ ਕੰਪਿਊਟਰ ਅਧਿਆਪਿਕਾ ਸਰਕਾਰੀ ਹਾਈ ਸਕੂਲ ਕੱਕੜ ਜ਼ਿਲ੍ਹਾ ਅੰਮ੍ਰਿਤਸਰ ਮੈਂ ਟੀਚਰ ਫੈਸਟ ਦੇ ਵਿੱਚ ਮੇਰਾ ਮਾਡਲ ਕੰਪਿਊਟਰ ਸਿਸਟਮ ਇਸ ਦੇ ਮੁੱਖ ਚਾਰ ਕੰਪੋਨੈਂਟਸ ਹੁੰਦੇ ਹਨ ਮੋਨੀਟਰ ਸੀ ਪੀ ਯੂ ਕੀਬੋਰਡ ਅਤੇ ਮਾਊਸ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮੋਨੀਟਰ ਬਾਰੇ ਦੱਸਾਂਗੀ ਮੋਨੀਟਰ ਟੈਲੀਵਿਜ਼ਨ ਦੀ ਸਕਰੀਨ ਦੀ ਤਰ੍ਹਾਂ ਨਜ਼ਰ ਆਉਂਦਾ ਹੈ ਇਸ ਇਹ ਐੱਲ ਸੀ ਡੀ ਔਰ ਐੱਲ ਈ ਡੀ ਸਕਰੀਨ ਅੱਜ ਕੱਲ੍ਹ ਇਸਤੇਮਾਲ ਹੁੰਦੀਆਂ ਹਨ ਇਹਨਾਂ ਨੂੰ ਅਸੀਂ ਆਪਣੇ ਆਮ ਘਰਾਂ ਵਿੱਚ ਇਸਤੇਮਾਲ ਕਰਦੇ ਹਾਂ ਸੀ ਪੀ ਯੂ ਬੋਕਸ ਸੀ ਪੀ ਯੂ ਬੋਕਸ ਨੂੰ ਕੰਪਿਊਟਰ ਦਾ ਬ੍ਰੇਨ ਵੀ ਕਿਹਾ ਜਾਂਦਾ ਹੈ ਇਸ ਦੇ ਮੁੱਖ ਤਿੰਨ ਭਾਗ ਹਨ ਕੰਟਰੋਲ ਯੂਨਿਟ ਮੈਮਰੀ ਯੂਨਿਟ ਅਰਥਮੈਟਿਕ ਲੋਜਿਕ ਯੂਨਿਟ ਕੀਬੋਰਡ ਕੀਬੋਰਡ ਦੀ ਵਰਤੋਂ ਟਾਈਪ ਕਰਨ ਲਈ ਕੀਤੀ ਜਾਂਦੀ ਹੈ ਇਸ ਦੀਆਂ ਮੁੱਖ ਪੰਜ ਤਰ੍ਹਾਂ ਦੀਆਂ ਕੀਜ਼ ਹਨ ਐਲਫਾਬੈਟ ਕੀਜ਼ ਨੁਮੈਰਿਕ ਕੀਜ਼ ਫੰਕਸ਼ਨ ਕੀਜ਼ ਸਪੈਸ਼ਲ ਕੀਜ਼ ਅਤੇ ਐਰੋ ਕੀਜ਼ ਮਾਊਸ ਮਾਊਸ ਦੀ ਵਰਤੋਂ ਕਲਿੱਕ ਕਰਨ ਲਈ ਕੀਤੀ ਜਾਂਦੀ ਹੈ ਕਲਿੱਕ ਮਤਲਬ ਕਿਸੇ ਆਈਟਮ ਨੂੰ ਸਿਲੈਕਟ ਕਰਨ ਲਈ ਖੋਲ੍ਹਣ ਲਈ ਜਾਂ ਬੰਦ ਕਰਨ ਲਈ ਕੀਤੀ ਜਾਂਦੀ ਹੈ ਇਸ ਦੇ ਦੋ ਬਟਨ ਹਨ ਲੈਫਟ ਬਟਨ ਅਤੇ ਰਾਈਟ ਬਟਨ ਲੈਫਟ ਬਟਨ ਦੀ ਵਰਤੋਂ ਕਿਸੇ ਆਈਟਮ ਨੂੰ ਸਿਲੈਕਟ ਅਤੇ ਖੋਲ੍ਹਣ ਕੀਤੀ ਜਾਂਦੀ ਹੈ ਅਤੇ ਰਾਈਟ ਬਟਨ ਦੀ ਵਰਤੋਂ ਸ਼ੋਰਟਕੱਟ ਨੂੰ ਖੋਲ੍ਹਣ ਲਈ ਕੀਤੀ ਜਾਂਦੀ ਹੈ ਧੰਨਵਾਦ